हेलो फ्रेंड्स, मैं हरपिंदर कौर। तुसी देख रहे हो इंग्लिश विद रूप। आज मैं थोनू फोर्थ क्यू कार्ड करवाउन जा रहे हैं, जो कि मई टू अगस्त लिस्ट दे विच ऐड होया, मकर दी लिस्ट दे विच। सो क्यू कार्ड टॉपिक है जी, डिस्क्राइब आ लॉ ऑन एनवायरमेंटल प्रोटेक्शन। कोई भी एक लॉ डिस्क्राइब करना है जो एनवायरमेंट दी प्रोटेक्शन लई बनाया गया। वट इट इज़, केड़ा लॉ है, हाउ डू यू नो दिस लॉ, तुसी किद्दां जानदे हो इस लॉ बारे, हु बेनीफिट्स फ्रॉम इट, किसनों इस दे बेनीफिट्स होणगे लॉ दे, एंड एक्सप्लेन हाउ यू फील अबाउट दिस लॉ, ते इस लॉ बारे तुसी की फील करदे हो, जिहड़ा कोई लॉ ऑलरेडी बनिया होया। कहिंदे हुण पहला आपां स्टार्टिंग कर देंगे, थोड़े जे इनवायरमेंटल इशूज़ दस देंगे। कहिंदे नाउ आ डेज इनवायरमेंटल इशूज़ आर राइजिंग डे बाय डे, इनवायरमेंटल प्रॉब्लम्स हैं जिहड़े वधदियां जा रहे हैं एट एन अलार्मिंग रेट ते, मतलब कि बहुत तेजी नाल। तुसी इत्थे अनकंट्रोलेबल रेट लिख सकते हो, अनप्रेसिडेंटेड रेट भी बोल सकते हो, एंड इट हैज़ बिकम अ ह्यूज कंसर्न वर्ल्ड ऑल ओवर द वर्ल्ड या वर्ल्ड वाइड, तो यह एक बहुत वड्डा कंसर्न बन चुका। डिफरेंट लॉज आर इंपोज्ड बाय द गवर्नमेंट फॉर द वेलबींग ऑफ द सोसाइटी। बहुत सारे लॉज हैं जोड़े बनाए गए हैं गवर्नमेंट के थ्रू। किस दे लई बनाए गए हैं जी ये सारे लॉ? वेलबींग मतलब कि सोसाइटी की भलाई के लिए। देर इज़ ऑलरेडी अ मल्टीट्यूड ऑफ लॉज, मल्टीट्यूड होंगे, बहुत सारे लॉज ने, सच एज बैन ऑन स्मोकिंग इन पब्लिक प्लेसिस, वेयरिंग अ हेलमेट वाइल राइडिंग अ टू व्हीलर, एंड कटिंग ट्रीज। हेयर आई एम गोइंग टू टॉक अबाउट अ लॉ अगेंस्ट डीफॉरेस्ट्रेशन। इतने हूँ मैं डीफॉरेस्ट्रेशन बारे दसन जा रही हूँ। डीफॉरेस्ट्रेशन की होंगे? जंगलों की कटाई, जो बहुत तेजी नाल वध रही है। आई केम टू नो अबाउट दिस लॉ फ्रॉम द इंटरनेट। मैनू कहिंदे सेकंड क्वेश्चन से कितों पता लगे, कहिंदे इंटरनेट तो। वैन आई वॉज सर्फिंग ऑन द इंटरनेट, कहिंदे जो मैं सर्फ कर रही थी, दैन आई रीड ह्यूमन एक्टिविटीज आर फर्स्ट एंड ओनली द कॉज ऑफ इनवायरमेंटल पोल्यूशन ऑफ एनी फॉर्म। तो मैंने पता चलिया कि जिहड़ियां ह्यूमन एक्टिविटीज़ ने, ह्यूमन करके ही सब तो ज़्यादा कहिंदे की हो रहा, इनवायरमेंटल डैमेज हो रहा, इनवायरमेंटल नूं की हो रहा, नुकसान हो रहा। दिस लॉ इज़ नॉट ओनली बेनीफिशियल फॉर पीपल बट ऑलसो गुड फॉर अदर क्रिएचर्स। नैक्सट क्वेश्चन पूछा गया, कहिंदे किहदे लई बेनीफिशियल होगा, सो इहदा प्रॉफिट किन होगा? सिर्फ पीपल नूं नहीं होगा, प्लस अदर क्रिएचर्स नूं होगा, जे जंगलों की कटाई ते रोकथाम होगी। ठीक है जी, देयर इज़ नो डिनाइंग फैक्ट दैट द कटिंग ऑफ ट्रीज एंड फॉरैसट हैज़ एडवर्सली अफेक्टेड अवर सराउंडिंग्स। इस कोई शक नहीं कि ये बहुत बुरा इफेक्ट पै रहा अपने आले दुआले ते, सराउंडिंग्स ते एंड फॉरैसट ते। द मोस्ट नॉन कॉन्सिक्वेंस ऑफ डीफॉरेस्ट्रेशन इज इट्स थ्रैट टू बायोडाइवर्सिटी। बायोडाइवर्सिटी आप कह दिए कि नेचर की हो रहा, खराब हो रहा, थ्रैट बहुत वड्डा खतरा है। फ्रॉम मैमल्स टू बर्ड्स, बर्ड्स नू हो रहा, इनसैक्ट्स, प्लांट्स, द फॉरैसट इज होम टू मैनी रेयर एंड फ्रेजाइल स्पीसीज। क्योंकि जेडे कहते हैं फॉरैसट ने बहुत, आप कह दिए जीव जंतुओं का घर ने, 80% ऑफ द अर्थ लैंड एनीमल्स एंड प्लांट्स लिव इन फॉरैसट। 80% प्लांट्स ते एनीमल्स इत्थे ही कहते रहिंदे ने। Due to deforestation, numerous animal species are on the endangered list because trees also feeding animals with their fruits while providing them with the food and shelter they need to survive. Kehnde ki ho raha hai, bahut sare jehde animals ne khatam hon di tadad te ne, kyun? Kyunki ki ho raha hai, trees katte ja rahe ne, jad ke oh feeding de layi kis te, jivein apan kehde trees te depend karde hai, theek hai, unhan nu provide karde hai bahut sara food, jivein fruits vagaira. Moreover, due to the lack of trees, pollution has increased considerably. कहिंदे जे की है, ट्रीज की कमी करके पोल्यूशन बहुत वध चुका है। एज ट्रीज प्रोवाइड शेड एंड कोल्डर टैंपरेचर्स फॉर एनिमल्स एंड स्मॉलर ट्रीज और वेजिटेशन विच मे नॉट सर्वाइव विद द हीट ऑफ डायरैक्ट सनलाइट। जे ट्रीज नहीं है, कहिंदे उहदे नाल बहुत सारे एनिमल्स नूं इफेक्ट हो रहा है। ठीक है, छोटे ट्रीज भी सर्वाइव नहीं कर सकते क्योंकि सूरज की रोशनी जिहड़ी सीधी पैंदी है। टू टैकल दीज इशूज, अ बैन ऑन कटिंग ट्रीज इज़ अ वाइज आइडिया। तो यह मेरे अकॉर्डिंग कहिंदे एक बहुत वधिया ग्रेट आइडिया है कि इन्हां ते बैन लगा दिता गया। एंड हाउएवर देयर आर सम पीपल, हुण लास्ट क्वेश्चन से तुसी किद्दां फील करदे हो, कहिंदे हाउएवर देयर आर सम पीपल हू डू नॉट अबे द रूल्स विच इज़ नॉट अ गुड थिंग। कहिंदे हाले भी कुछ लोग ने जो इस रूल नूं अबे नहीं करते, मानते नहीं पाए,
ਸੋ ਅਥੋਰਿਟੀਜ਼ ਨੀਡ ਟੂ ਪੁੱਟ ਮੋਰ ਰਿਸਟ੍ਰਿਕਸ਼ਨਸ, ਮੈਨੂੰ ਲੱਗਦਾ ਕਿ ਗੌਰਮੈਂਟ ਨੂੰ ਹੋਰ ਕੀ ਬਣਾਉਣੇ ਚਾਹੀਦੇ ਆ, ਰੂਲਸ ਬਣਾਉਣੇ ਚਾਹੀਦੇ ਆ, ਹੋਰ ਰਿਸਟ੍ਰਿਕਸ਼ਨਸ ਲਗਾਉਣੀਆਂ ਚਾਹੀਦੀਆਂ ਨੇ. ਗੌਰਮੈਂਟ ਸ਼ੁੱਡ ਇੰਪੋਜ਼ ਹੈਵੀ ਪੈਨੈਲਿਟੀਜ਼ ਫੋਰ ਦੋਜ ਪੀਪਲ ਹੂ ਡੂ ਨੋਟ ਅਬੇ ਦਿਸ ਰੂਲ. ਕਹਿੰਦੇ ਮੈਨੂੰ ਲੱਗਦਾ ਵੀ ਜਿਹੜੇ ਲੋਕ ਇਸ ਰੂਲ ਨੂੰ ਨਹੀਂ ਮੰਨਦੇ, ਗੌਰਮੈਂਟ ਨੂੰ ਉਹਨਾਂ ਨੂੰ ਕਾਫੀ ਸਾਰੇ ਹੈਵੀ ਫਾਈਨ ਲਗਾਉਣੇ ਚਾਹੀਦੇ ਆ ਤਾਂ ਕਿ ਉਹ ਇਸ ਰੂਲ ਨੂੰ ਮੰਨਣ. ਠੀਕ ਹੈ ਜੀ. ਸੋ ਇਹ ਤਾਂ ਸੀਗਾ ਕਿਊ ਕਾਰਡ ਟੋਪਿਕ, ਜਿਹਦੇ ਵਿੱਚ ਆਪਾਂ 4 ਦੇ 4 ਜਿਹੜੇ ਆਪਾਂ ਨੂੰ ਨੀਚੇ ਪੁਆਇੰਟਸ ਦਿੱਤੇ ਹੋਏ ਸੀਗੇ, ਬੁਲੇਟ ਪੁਆਇੰਟ ਆਪਾਂ ਨੇ ਕੰਪਲੀਟ ਕੀਤੇ. ਉਸ ਤੋਂ ਬਾਅਦ ਹੁਣ ਇਹਦੇ ਫੋਲੋਅਪਸ ਕੁਸ਼ਚਨ ਨੇ, ਜਿਸ ਦੇ ਵਿੱਚੋਂ ਮੈਂ ਤੁਹਾਨੂੰ 6 ਫੋਲੋਅਪਸ ਕੁਸ਼ਚਨਸ ਕਰਵਾ ਰਹੀ ਹਾਂ ਅਤੇ ਬਾਕੀ ਕੁਸ਼ਚਨ ਨਾਲ ਸੇਮ ਨੇ ਔਰ ਐਜੂਕੇਸ਼ਨ ਔਰ ਪੇਰੈਂਟਸ ਅਤੇ ਚਿਲਡਰਨ 'ਤੇ ਨੇ, ਬਹੁਤ ਈਜ਼ੀ ਨੇ ਜੋ ਤੁਸੀਂ ਖੁਦ ਕਰ ਸਕਦੇ ਹੋ. ਅਗਰ ਕਿਸੇ ਨੂੰ ਕੋਈ ਕੁਸ਼ਚਨ 'ਚ ਪ੍ਰੋਬਲਮ ਹੋਈ ਦੈਨ ਤੁਸੀਂ ਮੈਨੂੰ ਪੁੱਛ ਸਕਦੇ ਹੋ. ਸੋ ਫਸਟ ਕੁਸ਼ਚਨ ਜੋ ਮੈਂ ਕਰਵਾ ਰਹੀ ਹਾਂ, ਕਹਿੰਦੇ ਡੂ ਯੂ ਥਿੰਕ ਦਿਸ ਲਾਅ ਇਜ਼ ਅਸੈਪਟੇਬਲ ਟੂ ਦਾ ਪੀਪਲ? ਯੈਸ, ਆਈ ਥਿੰਕ ਮੈਨੀ ਪੀਪਲ ਅਵੇ ਦਿਸ ਲਾਅ. ਕਹਿੰਦੇ ਲੋਕਾਂ ਦੁਆਰਾ ਵੀ ਅਸੈਪਟ ਕਰ ਰਹੇ ਨੇ ਲੋਕ ਇਸ ਲੋਅ ਨੂੰ? ਯੈਸ. ਕਹਿੰਦੇ ਬਹੁਤ ਸਾਰੇ ਲੋਕ ਤਾਂ ਅਵੇ ਕਰ ਰਹੇ ਨੇ, ਬਟ ਦੇਰ ਆਰ ਫਿਊ ਰੈਕਲੈਸ ਪੀਪਲ. ਰੈਕਲੈਸ ਕਿਹੜੇ ਹੁੰਦੇ? ਲਾਪਰਵਾਹ ਲੋਕ ਨੇ, ਹੂ ਡੂ ਨੋਟ ਅਸੈਪਟ ਦਿਸ ਲੋਅ, ਜਿਹੜੇ ਇਹਨੂੰ ਨਹੀਂ ਮੰਨ ਰਹੇ. ਅਕੋਰਡਿੰਗ ਟੂ ਮੀ ਐਵਰੀ ਪਰਸਨ ਮਸਟ ਅਸੈਪਟ ਦਿਸ ਲੋਅ ਬਿਕੋਜ਼ ਇਟ ਇਜ਼ ਫਰੂਟਫੁੱਲ ਫੋਰ ਦੈਮ, ਬੈਨੀਫਿਸ਼ੀਅਲ ਫੋਰ ਦੈਮ. ਮੈਨੂੰ ਲੱਗਦਾ ਕਿ ਹਰੇਕ ਪਰਸਨ ਨੂੰ ਇਹ ਮੰਨਣਾ ਹੀ ਚਾਹੀਦਾ ਕਿਉਂਕਿ ਇਹ ਉਹਨਾਂ ਦੇ ਫਾਇਦੇ ਵਾਸਤੇ ਹੀ ਆ. ਸੈਕਿੰਡ, ਇਜ਼ ਦੇਰ ਐਨੀ ਸਿਚੁਏਸ਼ਨ ਵੈਨ ਪੀਪਲ ਡਿਸਓਬੇ ਦਾ ਲੋਅ? ਕਹਿੰਦੇ ਕੋਈ ਇੱਦਾਂ ਦੀ ਸਿਚੁਏਸ਼ਨ ਹੁੰਦੀ ਹੈ ਜਦੋਂ ਲੋਕ ਰੂਲ ਨੂੰ ਨਹੀਂ ਮੰਨਦੇ? ਆਪਾਂ ਕਹਿ ਸਕਦੇ ਕੋਈ ਐਮਰਜੈਂਸੀ ਸਿਚੁਏਸ਼ਨ, ਕੁਝ ਸਮ ਸਰਕਮਸਟਾਂਸਿਸ ਹੋ ਜਾਂਦੇ ਨੇ. ਯੈਸ, ਦੇਰ ਆਰ ਸਮ ਸਰਕਮਸਟਾਂਸਿਸ ਵੈਨ ਮਾਸਿਸ ਡਿਸਓਬੇ ਦਾ ਰੂਲਸ. ਫੋਰ ਐਗਜ਼ਾਮਪਲ, ਸਮ ਟਾਈਮ ਇਟ ਇਜ਼ ਅਸੈਪਟੇਬਲ ਟੂ ਬ੍ਰੇਕ ਦਾ ਲੋਅ. ਕਈ ਵਾਰ ਕਹਿੰਦੇ ਰੂਲ ਨੂੰ ਤੋੜਨਾ ਅਸੈਪਟ ਕੀਤਾ ਜਾਂਦਾ. ਕਦੋਂ? ਕਹਿੰਦੇ ਜਦੋਂ ਕੀ ਹੁੰਦਾ, ਬ੍ਰੇਕ ਦਾ ਲੋਅ ਵੈਨ ਡੂਇੰਗ ਸੋ ਪ੍ਰੋਵਾਈਡ ਫੋਰ ਦਾ ਸੇਫਟੀ ਔਰ ਵੈਲਫੇਅਰ ਆਫ ਸੈਲਫ ਔਰ ਦਾ ਅਦਰਸ, ਜਦੋਂ ਦੂਜਿਆਂ ਦੀ ਭਲਾਈ ਦੇ ਲਈ ਰੂਲ ਤੋੜਿਆ ਜਾਵੇ. ਥਰਡ ਕੁਸ਼ਚਨ ਹੈ, ਡੂ ਪੀਪਲ ਲਾਈਕ ਬੀਇੰਗ ਅ ਪੁਲਿਸ ਔਫਿਸਰ ਇਨ ਯੂਅਰ ਕੰਟਰੀ? ਯੈਸ, ਡੈਫੀਨੇਟਲੀ ਆਪਾਂ ਕਹਿ ਸਕਦੇ ਹਾਂ ਕਿ ਹਰੇਕ ਅੱਜ ਕੱਲ੍ਹ ਕੀ ਹੈ ਪੁਲਿਸ ਦੇ ਵਿੱਚ ਹੋਣਾ ਚਾਹੁੰਦਾ. ਠੀਕ ਹੈ. ਯੈਸ, ਇਨ ਮਾਈ ਕੰਟਰੀ ਪੀਪਲ ਲਵ ਟੂ ਡੂ ਪੁਲਿਸ ਜੋਬਸ. ਕਹਿੰਦੇ ਉਹਨਾਂ ਨੂੰ ਬਹੁਤ ਪਸੰਦ ਹੈ ਬਿਕੋਜ਼ ਦੇ ਵਾਂਟ ਟੂ ਸਰਵ ਦਾ ਨੇਸ਼ਨ, ਕਿਉਂਕਿ ਉਹ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਨੇ. Moreover, some people do this job because according to them, this is a rewarding job. ਕਹਿੰਦੇ ਕਈ ਲੋਕ ਤਾਂ ਵੀ ਕਰਨਾ ਚਾਹੁੰਦੇ ਆ, ਉਹਨਾਂ ਨੂੰ ਲੱਗਦਾ ਕਿ ਇਹ ਇੱਕ ਬਹੁਤ ਜ਼ਿਆਦਾ ਰਿਵਾਰਡਿੰਗ ਜੋਬ ਹੈ, ਵਧੀਆ ਜੋਬ ਹੈ. ਫੋਰਥ ਕੁਸ਼ਚਨ ਹੈ, ਵਟ ਕੁਆਲਿਟੀਜ਼ ਸ਼ੁੱਡ ਅ ਪੁਲਿਸ ਔਫਿਸਰ ਪੋਜੈਸ? ਕਿਹੜੀਆਂ ਕਿਹੜੀਆਂ ਕੁਆਲਿਟੀਜ਼? ਦੇਅਰ ਆਰ, ਕਹਿੰਦੇ, ਮਲਟੀਫੀਰੀਅਸ ਕੁਆਲਿਟੀਜ਼ ਅ ਪੁਲਿਸ ਔਫਿਸਰ ਸ਼ੁੱਡ ਹੈਵ. ਸਮ ਆਫ ਦਾ ਮੋਸਟ ਇੰਪੋਰਟੈਂਟ ਕੁਆਲਿਟੀਜ਼ ਦੈਟ ਅ ਪੁਲਿਸ ਔਫਿਸਰ ਮਸਟ ਪ੍ਰੋਸੈਸ ਇਨਕਲੂਡ. ਕਿਹੜੀਆਂ ਕਿਹੜੀਆਂ ਬਹੁਤ ਜ਼ਰੂਰੀ ਨੇ? ਹੀ ਸ਼ੁੱਡ ਬੀ ਫਿਜ਼ੀਕਲੀ ਫਿੱਟ ਹੋਣਾ ਚਾਹੀਦਾ ਹੈ. ਥਿੰਕਿੰਗ ਕੀ ਹੋਣੀ ਚਾਹੀਦੀ ਹੈ? ਕ੍ਰਿਟੀਕਲ ਥਿੰਕਿੰਗ, ਪ੍ਰੋਬਲਮ ਸੋਲਵਿੰਗ ਸਕਿੱਲਸ, ਕਮਿਊਨੀਕੇਸ਼ਨ ਸਕਿੱਲਸ, ਇੰਟਰਪਰਸਨਲ ਸਕਿੱਲਸ, ਸਟਰੋਂਗ ਮੋਰਲ ਕਰੈਕਟਰ ਐਂਡ ਡਿਵੋਸ਼ਨ ਟੂ ਕਮਿਊਨਿਟੀ, ਜੋ ਦੇਸ਼ ਦੀ ਸੇਵਾ ਕਰਨ ਵਾਲਾ ਹੋਵੇ. ਸੋ ਇਹ ਸਾਰੇ ਫੈਕਟਰਸ ਕਹਿੰਦੇ ਜ਼ਰੂਰੀ ਨੇ. ਵਾਈ ਸਮ ਪੀਪਲ ਪ੍ਰੈਫਰ ਟੂ ਬੀ ਲੋਇਰ? ਕੁਝ ਲੋਕ ਲੋਇਰ ਕਿਉਂ ਬਣਨਾ ਚਾਹੁੰਦੇ ਨੇ? ਆਈ ਥਿੰਕ ਦ ਪ੍ਰੋਫੈਸ਼ਨ ਆਫ ਲੋਇਰ ਇਜ਼ ਰਿਗਾਰਡਡ ਐਜ਼ ਵੈਲ ਪੇਡ. ਕਾਫੀ ਕਹਿੰਦੇ ਕੀ ਹੁੰਦਾ ਹੈ ਕਿ ਕਾਫੀ ਪੇ ਹੁੰਦੀ ਹੈ ਐਂਡ ਦੇ ਵਾਂਟ ਟੂ ਅਰਨ ਅ ਲੋਟ ਆਫ ਮਨੀ, ਬਹੁਤ ਪੈਸਾ ਕਮਾਉਣਾ ਚਾਹੁੰਦੇ ਨੇ. ਇਨ ਐਡੀਸ਼ਨ ਟੂ ਦਿਸ, ਸਮ ਪੀਪਲ ਹੈਵ ਕੀਨਲੀ ਇੰਟਰਸਟਡ ਇਨ ਦਿਸ ਫੀਲਡ. ਕਈਆਂ ਦਾ ਬਹੁਤ ਜ਼ਿਆਦਾ ਇੰਟਰਸਟ ਹੁੰਦਾ. ਐਂਡ ਤੁਸੀਂ ਇਹ 'ਚ ਲਾਸਟ 'ਚ ਕਹਿ ਸਕਦੇ ਹੋ, ਸਮ ਪੀਪਲ ਵਾਂਟ ਟੂ ਬੀ ਲਾਇਰ ਟੂ ਹੈਲਪ ਅਦਰ ਪੀਪਲ. ਕਹਿੰਦੇ ਕਈ ਲੋਇਰ ਤਾਂ ਬਣਨਾ ਚਾਹੁੰਦੇ ਨੇ, ਵਕੀਲ ਤਾਂ ਬਣਨਾ ਚਾਹੁੰਦੇ ਨੇ ਕਿ ਉਹ ਦੂਜਿਆਂ ਦੀ ਹੈਲਪ ਕਰ ਸਕਣ. ਸਿਕਸਥ ਕੁਸ਼ਚਨ ਹੈ ਜੀ, ਸ਼ੁੱਡ ਪੀਪਲ ਬੀ ਪੈਨਲਾਈਜ਼ਡ ਵੈਨ ਦੇ ਯੂਜ਼ ਮੋਬਾਈਲ ਫੋਨਸ ਵਾਈਲ ਡਰਾਈਵਿੰਗ? ਕਹਿੰਦੇ ਪੈਨੈਲਿਟੀ ਹੋਣੀ ਚਾਹੀਦੀ ਹੈ ਜਦੋਂ ਲੋਕ ਫੋਨ ਯੂਜ਼ ਕਰਦੇ ਨੇ ਡਰਾਈਵ ਕਰਦੇ ਸਮੇਂ. ਯੈਸ, ਬਿਕੋਜ਼ ਯੂਜ਼ਿੰਗ ਅ ਮੋਬਾਈਲ ਫੋਨ ਵਾਈਲ ਡਰਾਈਵਿੰਗ ਇਜ਼ ਵੈਰੀ ਡੇਂਜਰਸ, ਬਹੁਤ ਜ਼ਿਆਦਾ ਡੇਂਜਰਸ ਹੁੰਦਾ. ਕਹਿੰਦੇ ਫਿਜ਼ੀਕਲੀ ਹੋਲਡਿੰਗ ਅ ਹੈਂਡਸੈਟ ਰਿਮੂਵ ਵਨ ਹੈਂਡ ਫਰੋਮ ਦਾ ਕੰਟਰੋਲਸ. ਕਹਿੰਦੇ ਇਹਦੇ ਨਾਲ ਕੰਟਰੋਲ ਖੋ ਸਕਦਾ, ਮੇਕਿੰਗ ਐਕਸੀਡੈਂਟ ਮੋਰ ਲਾਈਕਲੀ, ਐਕਸੀਡੈਂਟ ਹੋ ਸਕਦਾ. ਵਾਈਲ ਡਾਇਲਿੰਗ ਇਜ਼ ਈਵਨ ਵਰਸ, ਜੇ ਕਹਿੰਦੇ ਡਾਇਲ ਕਰੋਗੇ ਉਹ ਹੋਰ ਵੀ ਵਰਸ ਕੰਡੀਸ਼ਨ ਹੋਊਗੀ, ਐਜ਼ ਇਟ ਆਲਸੋ ਰਿਕੁਆਇਰਸ ਦਾ ਯੂਜ਼ਰ ਟੂ ਡਾਇਵਰਟ ਦੇਅਰ ਅਟੈਂਸ਼ਨ ਅਵੇ ਫਰੋਮ ਦਾ ਰੋਡ. ਕਿਉਂਕਿ ਕੋਈ ਪਰਸਨ ਕਹਿੰਦੇ ਜਦੋਂ ਫੋਨ 'ਤੇ ਡਾਇਲ ਕਰੂਗਾ ਤਾਂ ਉਹਦੀ ਜਿਹੜੀ ਅਟੈਂਸ਼ਨ ਆ ਉਹ ਰੋਡ ਤੋਂ ਕੀ ਹੋਜੂਗੀ, ਡਾਇਵਰਟ ਹੋਜੂਗੀ, ਡਿਸਟਰੈਕਟ ਹੋਜੂਗਾ. ਸੋ ਇਹਦੇ ਨਾਲ ਕੀ ਹੈ, ਜੋ ਕਿ ਜਿਸਦਾ ਰਿਜ਼ਲਟ ਡੇਂਜਰਸ ਹੋ ਸਕਦਾ, ਐਕਸੀਡੈਂਟ ਹੋ ਸਕਦਾ. ਸੋ ਕੀ ਹੈ, ਪੈਨੈਲਿਟੀ ਹੋਣੀ ਚਾਹੀਦੀ ਹੈ ਜੋ ਫੋਨ ਯੂਜ਼ ਕਰਦੇ ਨੇ, ਫਾਈਨ ਹੋਣਾ ਚਾਹੀਦਾ. ਠੀਕ ਹੈ, ਆਪਾਂ ਕਹਿ ਸਕਦੇ ਹਾਂ. ਠੀਕ ਹੈ ਫਰੈਂਡਸ, ਇਹ ਕੁਸ਼ਚਨ ਸੀਗੇ ਫੋਲੋਅਪਸ ਜੋ ਮੈਂ ਕਰਵਾਏ ਨੇ. ਮੈਨੂੰ ਆਸ ਹੈ ਕਿ ਤੁਹਾਨੂੰ ਟੋਪਿਕ ਬਹੁਤ ਵਧੀਆ ਲੱਗੂਗਾ, ਕਿਉਂਕਿ ਈਜ਼ੀ ਟੋਪਿਕ ਹੈ, ਡੀਫੋਰੈਸਟ੍ਰੇਸ਼ਨ 'ਤੇ ਹੀ ਕੀਤਾ ਹੈ. ਓਕੇ ਫਰੈਂਡਸ, ਜੇ ਤੁਹਾਨੂੰ ਮੇਰੀ ਅੱਜ ਦੀ ਕਲਾਸ ਵਧੀਆ ਲੱਗੀ ਤਾਂ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ. ਬਾਰਬੀਕਿਊ ਦਾ ਟੋਪਿਕ ਵੀ ਤੁਹਾਨੂੰ ਅੱਜ ਮਿਲ ਜਾਏਗਾ. ਓਕੇ ਫਰੈਂਡਸ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ. ਬਾਏ, ਟੇਕ ਕੇਅਰ.